हेलो, सत श्री अकाल जी। आदाब, मालिकुल सलाम। स्रोतियो ठीक हो जी? लो, अज आप आप जी दसदे हाँ जी, खोए दियाँ पिनियाँ किदा बननियाँ है। तो जिस हिसाब से सब तो पहले तो आप कढ़ाई चाहिए है, साफ एकदम सुथरी। तो आप कढ़ाई एकदम चंगी तरह साफ करके ना, पानी वगैरह चंगी तरह जो सर्फ वगैरह ना धोती है, तो सारा चंगी तरह जो पानी साफ मार के ना, उन्होंने साफ कर लेना, ड्राई कर लेना। उसके बाद आपू भट्ठी पर चढ़ा के हल्के हल्के सेके दे विच, ते उदे आपां नूं पहले तो खोआ भी चाहिए आपां नूं ना। तो आप खोआ ऑलरेडी मार के रखा हुआ सीगा पहला, क्योंकि आप सेम कढ़ाई दे विच जिदा घिओ पा के, ते उहदे विच फिर आप जो भी समगरी हैगी आ वह आप पकानी आ। ते बट आपां की कीता, सब तो पहला खोए दे विच इहदे विच देसी घी पाया, जिदा इहदे आप खोआ सीगा 2-2.5 किलो खोआ सीगा इह, तो ये आप अद्धा 1 किलो देसी घ्यो पा के आप भुन लेना, क्योंकि ये यह होंगे कि जो आप पहला खोआ भुनया होगा ना, तो वेद की होना है कि बाद जब आप जी आप समगरी भुननी वो पाऊंगे तो आप ईजी बाद मिक्सअप हो जूगा ज़्यादा आपू जिदा, तो ज़्यादा उस टाइम सेकना नहीं पैना, क्योंकि जे कच्चा रह गया खोआ तो फिर उस टाइम कि आप जो पिनिया होंगे उन्होंने ज़्यादा टाइम आप जिदा थोड़ा रख सकते हैं, जो आप पहला घ्यो पा के भुनया हो तो आप खोए में इस तरह भुन लेना है। जब सब तो पहले तो ड्राई होंगे जो खोआ, जे सेम डे जो खोआ मार दें तो फिर तो वो उस इदा का मुलायम ही दिखेगा जो थोड़ा, बट जे तुम उन्होंने पहला तो एक दिन खोआ मार के रख लें जो ठंड होंगी आ, तो खोए दे विच की होना है, तो थोनों पहला सब तो पहला तो भुनना पैना, जिदा पहला खोआ टाइट होना है, तो वो बाद नरम हो जाना है, नरम होने के बाद की होना है तो आप इन भुन लेना। देखो काफ़ी हद तक जिदा भुन हो गया है, ठीक है जी। तो बस इन चंगी तरह भुन के, मतलब पूरा लाल नहीं करना है, मतलब ये कि ये पानी वगैरह जो है या वो ये सारा मतलब कि इन्हें सुखा देना, ड्राई कर देना चंगी तरह। तो उस तो बाद की करना है, इनू एक भांडे के आप अलग कट के रख देना जिदा खोए नू, तो खोए नू अलग कढ़न के बाद तो आप कढ़ाई दे विच आपां नू की है जी समगरी होगी अभी मैं थोनों दस दाँ कि ये आप की पा सकते जिदा, तो डिपेंड आ कि मौसम किदा का है। जे तुम ठंडे मौसम के ठंडे मुल्क के है जिदा जिते ठंड वगैरह ज़्यादा पैंती है, उत्थे ज़्यादा जिदा लौंग वगैरह जायफल वगैरह भी यूज़ कर सकते हैं। तो बट आप जो ये पिनिया बनाई ये आप कतीरा गूंद पाया, तो आ देखो प्लेट के सारा कुछ है जिदा तुम देख लो ये की है जिदा ना, मैं थोड़ा एक्सप्लेन भी कर दिता नाल दे नाल। तो केसर हैगा आ जी, जवैन हैगी है जी, तो कमरकस आप पाई है नाल जिदा, तो नाल ये की हो गया लौंग हो गया, जवैन हो गई आ, तो सुंड का पाउडर हो गया एक पास, तो उरले पास इलायची पाउडर हो गया जी, तो दालचीनी वगैरह हो गई आ, जलबत्री हो गई है नाल ये, तो आ जी आ कमरकस हो गई आ, ये जवैन हो गई आ, लौंग हो गया, तो कमरकस, तो नाल केसर, तो नाल दालचीनी, तो सारे मसाले पा के उन्होंने सारे ग्रैंडर करना है। जिदा जे अपने कमरकस वगैरह है ना, फुल मखाने भी मैं पाए ये वो जो पहला भी भुन सकते तेल दे विच पा के ना, बट वो मैं भुनने नहीं है उहदे नाल फिर की हो जाना जिदा थोड़ा घिओ ज़्यादा हो जाना है, इस करके उन्होंने हल्का जिहा जिदा मैं इन्हां नूं ऐदे ग्रैंड कर लेना जिदा सुक्के नूं ऐदे ही यदा पाउडर बना के, तो जब अपना देखे ना आटा तैयार वगैरह हो गया तो आप उस टाइम नाल ही पा देना, उस टाइम ये हो जाना जिदा। तो उस लिए आपां नूं की चाहिए, सारा जिहड़ा भी अपने कोल समान हैगा आ आपां नूं सब तो पहला तो उहदी जिदा कहिंदे ना पूरा की कहिंदे हुंदे उहनूं घोटने दे नाल, मतलब मशीन दे नाल घोटना पैना है सारा, मतलब चंगी तरह उहनूं मैश करना पैना है। मैश करने दे बाद तुसीं इहदा लै के ना मैश कर सकदे, जिदा तुसीं देखी जाओ की किवें मैश करदा। छोले भी आपां छोले बणाए आ जिदा, छोले पाए आ मतलब कि छोले बणाए, जिहड़े भुन्ने छोले नहीं होंदे छिलके वाले लैणे आ, दूजे नहीं लैणे हैगे, क्योंकि दूजे छोले जो आप वरते ना उहदे की होना ज़्यादा आप पिनी वगैरह खानी है ना, तो वह फिर थोड़े संघ च लगी जाने जिदा जिदा ग्रीस चेंज नहीं होंगी इदा हो जाने। आप लैना छिलके वाले लैने काले छोले भुने हुए रोस्टड लैने, ना कि फ्राई वाले लैने, रोस्टड लैने। तो आप करना इनू ना बेसन की जगह ये यूज़ करने जिदा ये की होंगे ये प्रोटीन ज़्यादा होंगे ये तो हैल्दी बनती है पिनिया जिदा। तो आता हो गया अपने चने हो गए जिन्हों हिंदी में आप चने भी कह दें, तो होर नाल आ जा यार की हो गया हूँ, क्योंकि मशीन वा नाल ना मशीन फिर हौली हौली उस हिसाब के करता पाया जिदा मैं। तो छोले आप सारे पूरे कर लेने,
ਤੇ ਇਹਨੂੰ ਕਰਕੇ ਇੱਕ ਸਾਈਡ ਤੇ ਆਪਾਂ ਰੱਖੀ ਜਾਣਾ। ਠੀਕ ਹੈ ਜੀ, ਦੇਖੋ ਤੁਸੀਂ ਨਜ਼ਾਰੇ ਲਓ ਜੀ। ਕੋਈ ਸਵਾਲ ਸਵੂਲ ਹੋਊਗਾ ਤਾਂ ਦੱਸ ਦਿਓ, ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਉੱਦਾਂ ਮੈਂ ਰੈਸਪੀ ਪਾ ਦੂੰਗਾ ਕਿ ਕੀ ਕੀ ਆਪਾਂ ਇਹਦੇ ਵਿੱਚ ਪਾਇਆ। ਵੈਸੇ ਲਿਖ ਕੇ ਵੀ ਤਾਂ ਵੈਸੇ ਔਲਰੇਡੀ ਆਪ ਜੀ ਦੇਖ ਤੋ ਰਹੇ ਹੋ ਕਿ ਆਪਾਂ ਕੀ ਪਾਉਂਦੇ ਪੈਂਦੇ ਇਹਦੇ ਵਿੱਚ। ਅਤੇ ਆ ਹੋ ਗਏ ਜੀ ਆਪਣੇ ਬਦਾਮ ਜੀ, ਸੋ ਜਿਹਨੂੰ ਅੰਗਰੇਜ਼ੀ ਵਿੱਚ ਐਲਮੰਡਸ ਕਹਿ ਦਿੰਦੇ ਆ। ਇਹਦਾ ਆਪਾਂ ਚੂਰਾ ਜਿਹਾ ਬਣਾ ਲੈਣਾ ਆ, ਚੂਰਾ ਜ਼ਿਆਦਾ ਨਹੀਂ ਬਰੀਕ ਕਰਦਾ ਹੈਗਾ, ਜਿੱਦਾਂ ਨੋਰਮਲ ਰੱਖਣਾ ਆ, ਜ਼ਿਆਦਾ ਨਹੀਂ, ਜ਼ਿਆਦਾ ਬਰੀਕ ਨਹੀਂ ਕਰਦਾ ਹੈਗਾ, ਕਿਉਂਕਿ ਜ਼ਿਆਦਾ ਬਰੀਕ ਕਰਦੇ ਹਾਂ ਤਾਂ ਫਿਰ ਮਸ਼ੀਨ ਦਾ ਵੀ ਜ਼ੋਰ ਲੱਗਣਾ ਆ। ਅਤੇ ਉੱਥੇ ਵੀ ਥੋੜ੍ਹਾ ਮਤਲਬ ਕਿ ਜਿਹੜੀ ਪਿੰਨੀਆਂ ਹੋਣੀਆਂ ਨੇ, ਜਿੱਦਾਂ ਖਸਖਸੀਆਂ ਜਿਹੀਆਂ ਨਹੀਂ ਬਣਨੀਆਂ ਹੈਗੀਆਂ, ਆਪਾਂ ਥੋੜ੍ਹੀਆਂ ਜਿਹੀਆਂ ਖਸਤਾ ਜਿਹੀਆਂ ਬਣਾਉਣੀਆਂ ਜਿੱਦਾਂ ਪਿੰਨੀਆਂ, ਕਿ ਆਪਾਂ ਜੇ ਆਪਾਂ ਖਾਣ ਦੇ ਵੀ ਤਾਂ ਭੋਰੇ ਜਿੱਦਾਂ ਨਾ। ਅਤੇ ਕੋਈ ਕੋਈ ਬੰਦੇ ਕੀ ਕਰਦੇ ਹੁੰਦੇ, ਉਸ ਦੇ ਲਈ ਨਾ ਸੂਜੀ ਵਗੈਰਾ ਪਾ ਲੈਂਦੇ ਆ ਜਿੱਦਾਂ ਪਿੰਨੀਆਂ ਦੇ ਵਿੱਚ। ਪਾ ਸਕਦੇ ਆ ਤੁਹਾਡੀ ਚੋਇਸ ਆ, ਬਟ ਮੈਂ ਜਿਹੜੇ ਬਦਾਮ ਵਗੈਰਾ ਹੁੰਦੇ ਆ, ਕਾਜੂ ਹੁੰਦੇ ਆ, ਮੈਂ ਉਹਨੂੰ ਉਨਾ ਕੁ ਪੀਸਦਾ ਹੁੰਦਾ ਕਿ ਸੂਜੀ ਪਾਉਣ ਦੀ ਲੋੜ ਨਾ ਪਵੇ, ਕਿਉਂਕਿ ਆਪਾਂ ਪੂਰੀ ਪ੍ਰੋਪਰ ਚੀਜ਼ ਬਣਾਈ ਦੀ ਆ, ਹੈਲਦੀ ਆ। ਘਰ ਦੇ ਵਿੱਚ ਮਤਲਬ ਕੋਈ ਵੀ ਬੰਦਾ ਲੈ ਆਪਣੇ ਬਣਾ ਕੇ ਘਰ ਦੇ ਵਿੱਚ ਕੁਛ ਵੀ ਖਾ ਸਕਦੇ ਜਿੱਦਾਂ ਇਹਦੇ ਵਿੱਚ ਨਾ। ਤੁਸੀਂ ਇਹਦੇ ਵਿੱਚ ਐਡ ਆਪਾਂ ਜੈਫਲ ਵੀ ਪਾ ਸਕਦੇ ਜੇ ਤੁਹਾਨੂੰ ਲੱਗਦਾ ਕਿ ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਮਤਲਬ ਕਿ ਇਹਨੂੰ ਸਟਰੋਂਗ ਬਣਨੀ ਆ, ਥੋੜ੍ਹੀ ਜੈਫਲ ਪਾ ਲਓ। ਉਹੀ 5-7 ਕਿਲੋ ਕਿਲੋ ਦੇ ਵਿੱਚ ਪਿੰਨੀਆਂ 'ਚ ਤੁਸੀਂ ਇੱਕ ਤੋਂ ਵੱਧ ਜੈਫਲ ਨਹੀਂ ਪਾਉਣਾ, ਕਿਉਂਕਿ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਹੈ। ਅਤੇ ਨਾਲ ਤੁਹਾਡੇ ਹੋ ਗਿਆ ਕਾਜੂ, ਅਤੇ ਬਾਕੀ ਜਿਹੜੇ ਆਪਣੇ ਆਹ ਫੁੱਲ ਮਖਾਣੇ ਆ, ਅਤੇ ਇਹਨੂੰ ਕੀ ਕਰ ਸਕਦੇ ਆਪਾਂ ਨਾ, ਥੋੜ੍ਹਾ ਜਿਹਾ ਘਿਓ ਪਾ ਕੇ ਕੜਾਹੀ ਦੇ ਵਿੱਚ ਇੱਦਾਂ ਹੀ ਇਹਨੂੰ ਜਿੱਦਾਂ ਭੁੰਨ ਸਕਦੇ ਹਾਂ, ਜਿੱਦਾਂ ਇਹਨੂੰ ਭੁੰਨ ਕੇ ਅਤੇ ਆਪਾਂ ਪੀ ਵੀ ਸਕਦੇ ਹਾਂ। ਅਤੇ ਮੈਂ ਇਹਨੂੰ ਕੀ ਕੀਤਾ, ਇੱਦਾਂ ਹਲਕਾ ਜਿਹਾ ਘਿਓ ਪਾ ਕੇ ਨਾ, ਮੈਂ ਫਰਾਈ ਨਹੀਂ ਕੀਤੇ ਹੈਗੇ, ਜਿੱਦਾਂ ਫਰਾਈ ਕਰ ਲੈਂਦੇ ਨਾ, ਮੈਂ ਫਰਾਈ ਨਹੀਂ ਕੀਤੇ। ਮੈਦੇ ਮੇਰਾ ਇਹ ਹੁੰਦਾ ਕਿ ਜਿਹੜੀ ਚੀਜ਼ ਹੈਗੀ ਆ ਉਹਦਾ ਜਿਹੜਾ ਤੱਤ ਹੈਗੇ ਉਹਦੇ ਅਸਰ ਹੈਗਾ ਉਹਦੇ ਵਿੱਚ ਹੀ ਜਾਵੇ, ਨਾ ਕਿ ਹੋਰ ਪਾਸੇ ਜਾਵੇ ਨਾ। ਮੈਂ ਤਾਂ ਭੁੰਨ ਲਿਆ, ਭੁੰਨ ਕੇ ਦੇਖੋ ਥੋੜ੍ਹਾ ਟਾਈਮ ਛੱਡ ਦਿਓ ਇਹਨੂੰ ਜਿੱਦਾਂ। ਅਤੇ ਫਿਰ ਕੀ ਹੋਇਆ, ਗਰਮ ਹੋਣ ਦੇ ਬਾਅਦ ਨਾ ਖਸਤਾ ਹੋ ਜਾਂਦਾ ਜਿੱਦਾਂ। ਅਤੇ ਜੇ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨਿਆ ਹੋਵੇ ਤਾਂ ਫਿਰ ਤਾਂ ਇਹ ਫਰਾਈ ਕੀਤਾ ਹੋਵੇ ਤਾਂ ਇਹ ਇੱਕਦਮ ਹੀ ਜਿੱਦਾਂ ਹੱਥ ਨਾਲ ਤੁਸੀਂ ਮਲ ਦਿਓ ਭਲਾ ਇਹਨੂੰ, ਇਹ ਹੋ ਜਾਂਦੇ ਆ। ਬਟ ਕੀ ਹੋ ਗਿਆ, ਅਤੇ ਆਪਾਂ ਇਹਨੂੰ ਇੱਦਾਂ ਥੋੜ੍ਹਾ ਜਿਹਾ ਇਹਦੇ ਨਾਲ ਮੈਸ਼ ਕਰਕੇ ਨਾ ਜਿੱਦਾਂ ਉਹਦੇ, ਉਸ ਤੋਂ ਬਾਅਦ ਮੈਂ ਕੀ ਕੀਤਾ ਆ ਇਹਨੂੰ ਨਾ ਮਸ਼ੀਨ ਦੇ ਵਿੱਚ ਪਾ ਕੇ ਇਹਨੂੰ ਫਿਰ ਮੈਂ ਪੀਸ ਲਿਆ। ਠੀਕ ਆ ਜੀ, ਆ ਦੇਖੋ ਤੁਹਾਨੂੰ ਦੱਸ, ਮਸ਼ੀਨ ਦੇ ਵਿੱਚ ਪਾ ਕੇ ਆਪਾਂ ਇਹਨੂੰ ਪੀਸਿਆ ਅਤੇ ਸਾਈਡ 'ਤੇ ਰੱਖ ਦਿੱਤਾ। ਅਤੇ ਨਾਲ ਦੇ ਨਾਲ ਆਪਾਂ ਜਿਹੜੀ ਸੇਮ ਕੜਾਹੀ ਸੀ ਅਤੇ ਉਸਨੂੰ ਕੀ ਕੀਤਾ ਆਪਾਂ ਉਹਦੇ ਵਿੱਚ ਘਿਓ ਪਾ ਲਿਆ। ਜੇ ਤੁਸੀਂ 1 ਕਿਲੋ ਜਿੱਦਾਂ ਤੁਸੀਂ ਲਾ ਲਓ, ਤੁਸੀਂ ਸਾਬ 5 ਕਿਲੋ ਪਿੰਨੀਆਂ ਬਣਾਉਣੀਆਂ ਤਾਂ ਉਹਨੂੰ ਤੁਹਾਨੂੰ 2 ਕਿਲੋ ਘਿਓ ਚਾਹੀਦਾ ਆ, 2 ਕਿਲੋ ਘਿਓ, 2 ਕਿਲੋ ਖੋਆ, ਅਤੇ ਉਹੀ 8 ਕਿਲੋ ਬਣ ਜਾਂਦੀਆਂ ਵੈਸੇ, ਕਿਉਂਕਿ ਮਿੱਠਾ ਘੱਟ ਪਾਉਂਦੇ ਹੁੰਦੇ ਆਪਾਂ ਇਹਦਾ। ਵੈਸੇ ਤੁਸੀਂ ਘੱਟ ਹੀ ਪਾਓ ਤਾਂ ਮਿੱਠਾ ਵਧੀਆ, ਕਿਉਂਕਿ ਜ਼ਿਆਦਾ ਮਿੱਠਾ ਵੀ ਹੈਲਦੀ ਨਹੀਂ ਹੈਗਾ ਬੋਡੀ ਦੀ ਨਾ। ਅਤੇ ਆਪਾਂ ਜਿਹੜਾ ਉਹ ਪੀਸਿਆ ਸੀਗਾ ਆਪਣਾ, ਉਹ ਦੂਜਾ ਆਪਣਾ ਛੋਲਿਆਂ ਦਾ ਪਾਊਡਰ ਪੀਸਿਆ ਸੀ, ਜਿਹੜਾ ਕਾਲੇ ਛੋਲੇ ਪੀਸੇ ਸੀਗੇ ਉਹ ਆਪਾਂ ਪਾ ਲਿਆ ਇਹਦੇ ਨਾਲ। ਅਤੇ ਨਾਲ ਆਪਾਂ ਥੋੜ੍ਹੀ ਜਿਹਾ ਆਟਾ ਪਾਉਣਾ, ਪਰ ਆਟਾ ਜ਼ਿਆਦਾ ਨਹੀਂ ਪਾਉਣਾ ਹੈਗਾ, ਕਿਉਂਕਿ ਜੇ ਤੁਸੀਂ 10 ਕਿਲੋ ਪਿੰਨੀਆਂ ਬਣਾਉਣੀ ਉਹਦੇ ਲਈ 1/2 ਕਿਲੋ ਆਟਾ, ਅਤੇ ਬਾਕੀ 1 ਕਿਲੋ ਛੋਲੇ ਪਾ ਲਏ। ਅਤੇ ਛੋਲਿਆਂ ਦਾ ਜਿਹੜਾ ਆਪਾਂ ਪੀਸਿਆ ਆ, ਅਤੇ 1.5 ਕਿਲੋ ਘੇ ਪਾ ਲਿਆ ਨਾਲ, ਅਤੇ ਕਰਕੇ ਇਹਦੇ ਵਿੱਚ, ਅਤੇ ਤੁਸੀਂ ਇਹਨੂੰ ਜਿੱਦਾਂ ਹਲਕਾ ਭੁੰਨੀ ਜਾਣਾ ਆ। ਅਤੇ ਨਾਲ ਦੇ ਨਾਲ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਆਪਾਂ ਹੋਰ ਕਿਹੜਾ ਕਿਹੜਾ ਸਵਾਦ ਪਾਇਆ। ਅੱਛਾ, ਆਪਾਂ ਸੌਂਗ ਵੀ ਪਾਈ ਹੈ ਜੀ, ਠੀਕ ਹੈ ਜੀ, ਨਾਲ ਸੌਂਗ ਵੀ ਪਾ ਸਕਦੇ ਤੁਸੀਂ, ਸੌਂਗ ਵੀ ਵਧੀਆ ਹੁੰਦੀ ਹੈ, ਸੌਂਗ ਵੀ ਗਰਮ ਹੁੰਦੀ ਆ, ਬਟ ਉਹ ਵੀ ਤੁਸੀਂ ਪਾਈਆ ਖੰਡ 1/2 ਕਿਲੋ ਪਾ ਸਕਦੇ ਇਹਦੇ ਵਿੱਚ। ਠੀਕ ਆ, ਅਤੇ ਭੁੰਨਣ ਦੇ ਬਾਅਦ ਆਪਾਂ ਇਹਨੂੰ ਹਲਕਾ ਹਲਕਾ, ਆਹ ਦੇਖੋ ਜਿਹੜਾ ਉਹ ਸਭ ਤੋਂ ਪਹਿਲਾਂ ਮੈਂ ਉਹ ਪੀਸਿਆ ਨਹੀਂ ਸੀਗਾ, ਜਿੱਦਾਂ ਕਮਰਕਸ ਅਤੇ ਆਪਣੇ ਗੂੰਦ ਕਤੀਰਾ ਸੀਗਾ, ਜਿਹੜਾ ਕਮਰਕਸ ਅਤੇ ਗੂੰਦ ਕਤੀਰਾ ਸੀਗਾ, ਅਤੇ ਉਹ ਵਾਲਾ ਮੈਂ ਪਹਿਲਾਂ ਭੁੰਨਿਆ ਨਹੀਂ ਸੀਗਾ। ਉਹ ਮੈਂ ਇੱਦਾਂ ਨਾ, ਉਹ ਕਿਉਂਕਿ ਖਸਤਾ ਹੁੰਦਾ ਔਲਰੇਡੀ ਨਾ, ਅਤੇ ਤੁਸੀਂ ਉਹਦੇ ਇੱਦਾਂ ਨਾ, ਮੈਂ ਉਹਦੇ ਵਿੱਚ ਮਸ਼ੀਨ ਦੇ ਵਿੱਚ ਇੱਦਾਂ ਗ੍ਰੈਂਡ ਕਰਕੇ ਨਾ ਪਾਊਡਰ ਬਣਾ ਲਿਆ ਸੀ ਔਲਰੇਡੀ। ਬਟ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਿਹੜਾ ਕਤੀਰਾ ਗੂੰਦ ਹੁੰਦਾ ਨਾ ਜਿੱਦਾਂ, ਉਹ ਜਿੱਦਾਂ ਹਾਰਡ ਹੁੰਦਾ, ਉਹ ਮਸ਼ੀਨ 'ਚ ਨਹੀਂ ਪਾਉਣਾ, ਉਹਨਾਂ ਬਲੇਡ ਵਗੈਰਾ ਤੋੜ ਕੇ ਬਹਿ ਜਾਓ ਜਿੱਦਾਂ ਨਾ। ਅਤੇ ਤੁਸੀਂ ਦੇਖਣਾ ਹੈ ਕਿ ਉਹਦਾ ਪੀਸ ਵੱਡਾ ਨਾ ਹੋਵੇ ਜਿੱਦਾਂ। ਠੀਕ ਹੈ ਜੀ, ਅਤੇ ਆਪਣਾ ਆਟਾ ਜਿਹੜਾ ਆਪਣਾ ਸਮਾਨ ਸੀਗਾ, ਆਟਾ ਇਹ ਮਿਕਸਿੰਗ ਜਿਹੜਾ ਵੀ ਸੀਗਾ ਮਿਕਸ ਸੀਗਾ, ਅਤੇ ਸਾਰਾ ਆਪਣਾ ਲਗਭਗ ਨਾ ਹੁਣ ਹੋਣ ਵਾਲਾ ਹੀ ਆ, ਜਿੱਦਾਂ ਲਗਭਗ ਤਿਆਰ ਹੋਣ ਵਾਲਾ ਆ, ਕਿਉਂਕਿ ਖੁੱਲ੍ਹਣ ਲੱਗ ਪਿਆ ਇਹਦਾ। ਉਹ ਦੇਖੋ ਹਲਕਾ ਹਲਕਾ ਜਿਹਾ ਮੱਠੇ ਮੱਠੇ ਸਿਰ 'ਚ ਬਣਾਓਗੇ ਨਾ, ਹਲਕਾ ਹਲਕਾ ਦੇਖੀ ਜਾਣਾ ਇਹਦਾ, ਜ਼ਿਆਦਾ ਨਹੀਂ ਇਹਦਾ ਤੇਜ਼ ਕਰਨਾ ਹੈਗਾ, ਕਿਉਂਕਿ ਕੜਾਹੀ ਜੇ ਥੋੜ੍ਹੀ ਪਤਲੀ ਕੜਾਹੀ ਆ ਤਾਂ ਵੀ ਤੁਹਾਨੂੰ ਥੋੜ੍ਹੀ ਪ੍ਰੋਬਲਮ ਪੈਣੀ ਆ, ਅਤੇ ਜੇ ਤੁਹਾਡੀ ਗਾੜੀ ਮੋਟੀ ਕੜਾਹੀ ਆ ਜਿੱਦਾਂ, ਅਤੇ ਮੱਠੇ ਮੱਠੇ ਸੇਕ ਦੇ ਵਿੱਚ ਇਹਨੂੰ ਨਾ ਹਲਕਾ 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 ਖੁੰਚਾ ਨਾ ਹਿਲਾਈ ਜਾਣਾ। ਠੀਕ ਹੈ ਜੀ, ਬਸ ਜਦ ਲੱਗ ਗਿਆ ਕਿ ਤੁਹਾਨੂੰ ਥੋੜ੍ਹਾ ਜਿਹਾ ਹੋ ਗਿਆ ਪ੍ਰੋਪਰ ਹੋ ਗਿਆ ਆਟਾ, ਹਲਕਾ ਜਿਹਾ ਇਹਨੂੰ ਹੋ ਗਿਆ ਬਰਾਊਨ ਹੋ ਗਿਆ ਸਮੱਗਰੀ, ਤਾਂ ਜਿਹੜਾ ਖੋਆ ਤੁਸੀਂ ਔਲਰੇਡੀ ਭੁੰਨ ਕੇ ਰੱਖਿਓ ਆ ਉਹ ਤੁਸੀਂ ਇਹਦੇ ਵਿੱਚ ਪਾ ਦੇਣਾ ਹੈ ਉਸ ਟਾਈਮ। ਇਸ ਤੋਂ ਇਹਦੇ ਵਿੱਚ ਪਾਉਣ ਦੇ ਵਿੱਚ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਜਿੱਦਾਂ ਨਾ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ,
ਅਤੇ ਜਿਹੜੀ ਖੋਈ ਡਲੀ ਵਗੈਰਾ ਹੋਣੀ ਆ ਕੋਈ ਵੀ ਉਹ ਤੁਸੀਂ ਨਾ ਭੋਰ ਦੇਣੀ ਆ, ਮਤਲਬ ਕਿ ਡਲੀ ਨਾ ਵਿੱਚ ਕੋਈ ਰਵੇ। ਡਲੀ ਦੇ ਵਿੱਚ ਇਹ ਹੋਣਾ ਕਿ ਜਿਹੜਾ ਖੋਆ ਹੋਣਾ ਹੈ ਤੁਹਾਡਾ, ਉਹ ਜੇ ਡਲੀ ਰਹਿ ਗਈ ਤਾਂ ਫਿਰ ਉਹ ਭੁੰਨ ਨਹੀਂ ਹੋਣਾ ਹੈਗਾ, ਕਿਉਂਕਿ ਜਿਹੜੀ ਹੁਣ ਸਮੱਗਰੀ ਸੀਗੀ ਉਹਦੇ ਵਿੱਚ ਇੰਨਾ ਔਲਰੇਡੀ ਟੈਂਪਰੇਚਰ ਹੈਗਾ ਆ ਕਿ ਜਿਹੜਾ ਆਪਾਂ ਔਲਰੇਡੀ ਭੁੰਨਿਆ ਹੋਇਆ ਖੋਆ ਉਹਦੇ ਵਿੱਚ ਪਾਉਣਾ ਆ, ਅਤੇ ਔਲਰੇਡੀ ਔਲਰੇਡੀ ਵਿਦਇਨ 2-3 ਮਿੰਟਸ ਦੇ ਵਿੱਚ ਨਾ ਉਹ ਪੂਰਾ ਦੂਜਾ ਆਪਣਾ ਪੂਰਾ ਸੈਟਿੰਗ ਹੋ ਜਾਣੀ ਉਹਦੀ, ਪੂਰਾ ਆਪਣੇ ਦੂਜੇ 'ਤੇ ਆ ਜਾਣਾ ਉਹਨੇ। ਅਤੇ ਨਾਲ ਦੇ ਨਾਲ ਆਪਾਂ ਜਿਹੜੇ ਕਾਜੂ ਪੀਸ ਕੇ ਰੱਖੇ ਸੀਗੇ ਉਹ ਪਾ ਦਿੱਤੇ, ਸੌਗੀ ਪਾ ਦਿੱਤੀ ਇਹਦੇ ਵਿੱਚ ਇੱਦਾਂ, ਅਤੇ ਨਾਲ ਨਾਲ ਇਹਨੂੰ ਮਿਕਸ ਕਰੀ ਜਾਣਾ ਆ। ਮਿਕਸ ਕਰਨ ਦੇ ਬਾਅਦ ਅਤੇ ਸੁੰਡ ਵਗੈਰਾ ਜੋ ਵੀ ਆਪਾਂ ਕਾਜੂ ਅਤੇ ਐਲਮੰਡਸ ਵਗੈਰਾ ਜੋ ਸੀਗੇ ਸਾਰਾ ਆਪਾਂ ਇਹਦੇ ਵਿੱਚ ਨਾਲ ਨਾਲ ਪਾਈ ਜਾਣਾ ਆ। ਜਦ ਲੱਗਦਾ ਕਿ ਤੁਹਾਨੂੰ ਥੋੜ੍ਹਾ ਮਿਕਸ ਹੋ ਗਿਆ, ਜਿੱਦਾਂ ਭੱਠੀ ਬੰਦ ਕਰ ਦੇਣੀ ਹੈ, ਜਾਂ ਤੁਹਾਡਾ ਦੇਖਿਆ ਨਾ ਖੋਇਆ ਵਗੈਰਾ ਸਾਰਾ ਸੈੱਟ ਹੋ ਗਿਆ, ਭੱਠੀ ਬੰਦ ਕਰਕੇ ਸਾਰਾ ਬਾਅਦ ਵਿੱਚ ਮਿਕਸ ਕਰਨਾ ਹੈ। ਅਤੇ ਇਹਦੇ ਵਿੱਚ ਤੁਸੀਂ ਇਲਾਇਚੀ ਵਗੈਰਾ ਵੀ ਪਾ ਸਕਦੇ ਹਾਂ ਜੇ ਤੁਸੀਂ ਪਾਉਣਾ ਚਾਹੁੰਦੇ ਹਾਂ ਤਾਂ, ਅਤੇ ਤੇਲ ਵਗੈਰਾ ਪਾ ਸਕਦੇ ਹਾਂ, ਚਿੱਟੇ ਤੇਲ ਪਾ ਸਕਦੇ, ਖਸ ਖਸ ਪਾ ਸਕਦੇ ਹਾਂ, ਅਕੋਰਡਿੰਗ ਟੂ ਯੋਰ ਟੇਸਟ ਹੈ ਨਾ ਤੁਸੀਂ ਕੀ ਇਹਦੇ ਵਿੱਚ ਪਾ ਸਕਦੇ ਹਾਂ। ਠੀਕ ਆ, ਅਤੇ ਬਾਕੀ ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਮਿਕਸ ਕਰਨ ਦੇ ਬਾਅਦ ਕੀ ਕਰਨਾ, ਜਦ ਲੱਗਦਾ ਕਿ ਆਪਾਂ ਨੂੰ ਸਾਰਾ ਕੁਛ ਮਿਕਸ ਹੋ ਗਿਆ ਆ, ਅਤੇ ਉਸ ਤੋਂ ਬਾਅਦ ਕੀ ਕਰਨਾ, ਸ਼ੱਕਰ ਲੈ ਲੈਣੀ ਆ, ਅਤੇ ਸ਼ੱਕਰ ਲੈਣ ਦੇ ਬਾਅਦ ਇਹਦੇ ਵਿੱਚ ਸ਼ੱਕਰ ਆਪਾਂ ਪਾ ਲੈਣੀ ਆ। ਉਹ ਦੇਖੋ ਆਪਾਂ ਹੁਣ ਸ਼ੱਕਰ ਪਾਉਂਦੇ ਇਹਦੇ ਵਿੱਚ, ਅਤੇ ਵੀਡੀਓ ਜ਼ਰੂਰ ਦੱਸਿਓ ਆਪ ਨੂੰ ਕਿੱਦਾਂ ਦੀ ਲੱਗੀ ਵੀਡੀਓ। ਠੀਕ ਹੈ ਜੀ, ਜੇ ਕੋਈ ਕੁਐਸਚਨ ਵਗੈਰਾ ਹੋਇਆ ਤਾਂ ਆਪਣਾ ਮੈਸੇਜ ਕਰ ਦਿਓ, ਜਿੱਦਾਂ ਆਪਾਂ ਉਹਦੇ ਵਿੱਚ ਆਪ ਨੂੰ ਦੱਸ ਸਕਦੇ ਹਾਂ। ਅਤੇ ਵੈਸੇ ਔਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉੱਦਾਂ ਜੋ ਵੀ ਇਨਗਰੀਡੀਐਂਟ ਸੀਗੇ ਜਿੱਦਾਂ ਇਹਦੇ ਨਾਲ ਉਹ ਸਾਰੇ ਮੈਂ ਲਿਖ ਦੂੰਗਾ, ਅਤੇ ਤੁਸੀਂ ਉੱਥੇ ਪੜ੍ਹ ਕੇ ਵੀ ਤੁਸੀਂ ਜਿੱਦਾਂ ਨਾ ਆਪਣੀ ਸਮੱਗਰੀ ਵਗੈਰਾ ਵੀ ਕਰ ਸਕਦੇ ਹਾਂ ਜੋ ਵੀ ਆ। ਅਤੇ ਜਿਹੜੇ ਇੱਕ ਦਾਬੜਾ ਬਣਾਉਂਦੇ ਹੁੰਦੇ ਆ, ਦਾਬੜਾ ਜਿੱਦਾਂ ਆਪਣਾ ਉੱਥੇ ਪੰਜਾਬ 'ਚ ਬਣਦਾ ਆ, ਦਾਬੜੇ 'ਚ ਉਹ 'ਚ ਕੀ ਕਰਨਾ ਹੁੰਦਾ, ਇਹੀ ਹੁੰਦਾ ਆ, ਬਟ ਉਹਦੇ ਵਿੱਚ ਕੀ ਹੁੰਦਾ ਥੋੜ੍ਹਾ ਘਿਓ ਜ਼ਿਆਦਾ ਰੱਖਣਾ ਪੈਂਦਾ ਹੁੰਦਾ ਹੈ। ਅਤੇ ਬਾਕੀ ਰੈਸਪੀ ਤੁਸੀਂ ਲਗਭਗ ਸਾਰੀ ਜਗ੍ਹਾ ਸੇਮ ਯੂਜ਼ ਕਰ ਸਕਦੇ ਤੁਸੀਂ। ਠੀਕ ਆ ਜੀ, ਅਤੇ ਆਪਾਂ ਇਹਦੇ ਵਿੱਚ ਸ਼ੱਕਰ ਵਗੈਰਾ, ਕਿਉਂਕਿ ਮੈਂ ਥੋੜ੍ਹਾ ਜਿਹਾ ਵੇਟ ਕਰਦਾ ਪਿਆ ਜਿੱਦਾਂ ਉਹਦੇ ਲਈ ਕਿ ਸ਼ੱਕਰ ਫਿਰ ਆਪਾਂ ਮਿਕਸ ਕਰਕੇ ਇੱਕ ਵਾਰ, ਅਤੇ ਜਦ ਸ਼ੱਕਰ ਮਿਕਸ ਹੋ ਜਾਣੀ ਆ ਉਹਦੇ ਵਿੱਚ ਕੀ ਕਰਨਾ, ਇਹਨੂੰ ਨਾ ਹਿਲਾਈ ਜਾਣਾ ਹੈ, ਕਿਉਂਕਿ ਜੇ ਹਿਲਾਇਆ ਨਹੀਂ ਨਾ ਜਿਹੜੀ ਸ਼ੱਕਰ ਹੁੰਦੀ ਆ, ਸ਼ੱਕਰ ਜ਼ਿਆਦਾ ਗਰਮੈਸ਼ ਹੁੰਦੀ ਹੈ, ਕਿਉਂਕਿ ਮਿੱਠਾ ਹੁੰਦਾ ਨਾ ਜ਼ਿਆਦਾ ਗਰਮੈਸ਼ ਫੜ ਲੈਂਦਾ ਇੱਕਦਮ, ਅਤੇ ਉਹਦੇ ਨਾਲ ਕੀ ਹੋ ਜਾਂਦਾ ਫਿਰ ਉਹ ਕੜੱਤਨ ਬਣ ਲਾਲਪਣੇ 'ਚ ਆ ਜਾਂਦਾ। ਇਸ ਕਰਕੇ ਜਿਹੜੀ ਆਪਾਂ ਸਮੱਗਰੀ ਆਪਾਂ ਜੋ ਵੀ ਭੁੰਨਿਆ ਸੀਗਾ ਸਾਰਾ ਮਿਕਸ ਕਰਨ ਦੇ ਬਾਅਦ ਆਪਾਂ ਕੀ ਹੈ ਸ਼ੱਕਰ ਪਾ ਦਿੱਤੀ ਇਹਦੇ ਵਿੱਚ। ਠੀਕ ਆ ਜੀ, ਅਤੇ ਜਿਹੜੀ ਸ਼ੱਕਰ ਪਾਈ ਹੈ ਜਿੱਦਾਂ ਲਾ ਲਓ ਤੁਸੀਂ ਇਹ ਆਪਣੀਆਂ 10 ਕਿਲੋ ਪੀਨੀ ਆ, ਇਹਦੇ ਵਿੱਚ ਆਪਾਂ 1 ਕਿਲੋ ਸ਼ੱਕਰ ਪਾਉਣੀ, ਜ਼ਿਆਦਾ ਨਹੀਂ ਪਾਉਣੀ ਹੈਗੀ। ਅਤੇ ਬਾਕੀ ਜੇ ਸ਼ੋਪ ਵਗੈਰਾ 'ਤੇ ਤਾਂ ਬਣਾ ਦੇ ਉੱਥੇ ਤਾਂ ਜ਼ਿਆਦਾ ਵੀ ਪਾ ਦਿੰਦੇ ਆ ਜਿੱਦਾਂ, ਕਿਉਂਕਿ ਕਸਟਮਰ ਹੁੰਦਾ ਨਾ ਉਹਨਾਂ ਨੂੰ ਇਹ ਹੁੰਦਾ ਕਿ ਜੇ ਮਿੱਠੀ ਮਠਿਆਈ ਲਈ ਤਾਂ ਮਿੱਠੀ ਹੋਣੀ ਚਾਹੀਦੀ ਆ, ਬਟ ਜਿਹੜੀ ਰੈਸਪੀ ਹੈ ਘਰ ਵਾਸਤੇ ਆ ਜਿੱਦਾਂ ਇਹ ਵਾਲੀ, ਅਤੇ ਜੇ ਤੁਸੀਂ ਸ਼ੋਪ 'ਤੇ ਵਗੈਰਾ ਜੇ ਕੋਈ ਵੇਚਣ ਨੂੰ ਵੀ ਬਣਾ ਦੇ ਦਿਓ ਤਾਂ ਤੁਸੀਂ 2-3 ਕਿਲੋ ਸ਼ੱਕਰ ਵੀ ਪਾ ਸਕਦੇ, ਚਾਣੀ ਲਾ ਕੇ ਵੀ ਪਾ ਸਕਦੇ ਹਾਂ, ਬਟ ਕੀ ਹੈ ਚਾਣੀ ਲਾ ਕੇ ਪਾਉਂਗੇ ਇਹਦੀ ਜ਼ਿਆਦਾ ਲਾਈਫ ਨਹੀਂ ਰਹਿਣੀ ਹੈਗੀ। ਅਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਇਹਦੇ ਵਿੱਚ ਨਾ ਆਪਣਾ ਸ਼ੱਕਰ ਪਾਇਆ ਕਰੋ, ਜਾਂ ਗੁੜ ਵਗੈਰਾ ਵੀ ਤੁਸੀਂ ਪਾ ਸਕਦੇ ਹਾਂ ਇਹਦੇ ਵਿੱਚ, ਸ਼ੱਕਰ ਬੈਸਟ ਰਹਿੰਦੀ ਹੈ ਮਿਕਸ ਕਰਨ ਨੂੰ ਨਾ। ਅਤੇ ਆਪਾਂ ਨਾਲ ਦੇ ਨਾਲ ਕੀ ਕਰਨਾ ਆ ਹੁਣ, ਇਹਨੂੰ ਪੂਰਾ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਜੇ ਤੁਹਾਡੇ ਕੋਲ ਵੱਡਾ ਭਾਂਡਾ ਹੈਗਾ ਤੁਹਾਨੂੰ ਥੋੜ੍ਹੀ ਜਲਦੀ ਆ ਕੇ ਆਪਾਂ ਨੂੰ ਜਲਦੀ ਤਿਆਰ ਕਰਨੀ ਜਿੱਦਾਂ, ਅਤੇ ਤੁਸੀਂ ਵੱਡੀ ਪਰਾਤ ਦੇ ਵਿੱਚ ਜਾਂ ਟ੍ਰੇ ਦੇ ਵਿੱਚ ਵੀ ਠੰਡੀ ਕਰਨੀ ਆ, ਜਿਹੜਾ ਤੁਹਾਡਾ ਨੈਚੁਰਲ ਬਾਹਰਲਾ ਜਿਹੜਾ ਤੁਹਾਡਾ ਟੈਂਪਰੇਚਰ ਆ ਜਿੱਦਾਂ ਉਹਦੇ ਵਿੱਚ ਤੁਸੀਂ ਇਹਨੂੰ ਠੰਡਾ ਕਰਨਾ, ਨਾ ਕਿ ਤੁਸੀਂ ਇਹ ਕੋਸ਼ਿਸ਼ ਨਹੀਂ ਕਰਨੀ ਹੈਗੀ ਕਿ ਤੁਸੀਂ ਇਹਨੂੰ ਫਰਿੱਜ ਵਿੱਚ ਰੱਖਤਾ ਜਾਂ ਤੁਸੀਂ ਇਹਨੂੰ ਜਾਂ ਹੋਰ ਕੋਈ ਚੀਜ਼ ਵਿੱਚ ਪਾ ਕੇ ਠੰਡਾ ਕਰਕੇ ਵੱਟ ਦੂੰਗਾ ਨਾ, ਉਹਦੇ 'ਚ ਕੀ ਹੋਣਾ ਇਹਦੀ ਲਾਈਫ ਨਹੀਂ ਵਧਣੀ ਹੈਗੀ। ਠੀਕ ਹੈ ਜੀ, ਅਤੇ ਬਾਕੀ ਜਿਹੜੀ ਆਹ ਹੁਣ ਪਿੰਨੀਆਂ ਬਣ ਗਈਆਂ ਔਲਰੇਡੀ, ਇਹ ਤੁਸੀਂ ਭਲਾ 2-3 ਮਹੀਨੇ ਵੀ ਰੱਖ ਲਓ, ਤੁਹਾਡੀਆਂ ਖਰਾਬ ਨਹੀਂ ਹੋਣੀਆਂ, ਕਿਉਂਕਿ ਇਹ ਪ੍ਰੋਪਰ ਤਰੀਕੇ ਦੇ ਨਾਲ ਬਣੀਆਂ ਹੋਈਆਂ ਆ। ਅਤੇ ਬਾਕੀ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਇਹਦੇ ਵਿੱਚ, ਜਿੱਦਾਂ ਪਾਣੀ ਦਾ ਛਿੱਟਾ ਵਗੈਰਾ ਲਾ ਕੇ ਇੱਦਾਂ ਦੀ ਕੋਈ ਚੀਜ਼ ਨਹੀਂ ਕਰਨੀ ਹੈਗੀ, ਜਿੱਦਾਂ ਪਾਉਂਦੇ ਨਾ ਕੋਈ ਥੋੜ੍ਹਾ ਦੁੱਧ ਪਾ ਦਿਓ ਬਾਅਦ ਵਿੱਚ, ਆਹ ਪਾ ਦਿਓ, ਇੱਦਾਂ ਦਾ ਕੋਈ ਚੀਜ਼ ਨਹੀਂ ਕਰਨੀ, ਉਹਦੇ ਨਾਲ ਕੀ ਹੋਣਾ ਤੁਹਾਡਾ ਇਹਦੇ ਵਿੱਚ ਨਾ ਬੈਕਟੀਰੀਆ ਆ ਜਾਣਾ ਇਹਦਾ। ਇਸ ਕਰਕੇ ਸਿੰਪਲ ਵੇ ਦੇ ਨਾਲ ਬਣਾਉਣੀ ਆ, ਜਿੱਦਾਂ ਪਿੰਡਾਂ 'ਚ ਆਪਾਂ ਪਹਿਲਾਂ ਬਣਾਉਂਦੇ ਹੁੰਦੇ ਸੀਗੇ, ਅਤੇ ਉਸ ਤਰ੍ਹਾਂ ਹੀ ਬਣਾਉਣੀਆਂ ਆ ਜੀ। ਅਤੇ ਆਪਣੀਆਂ ਲਗਭਗ ਹੋ ਗਈਆਂ ਪਿੰਨੀਆਂ ਤਿਆਰ, ਦੇਖੋ ਖਿੜ ਗਈਆਂ, ਠੰਡੀਆਂ ਹੋਣ ਲੱਗ ਪਈਆਂ, ਗਰਮ ਨਹੀਂ ਵੱਟਣੀਆਂ ਹੈਗੀਆਂ ਜ਼ਿਆਦਾ, ਜੇ ਜ਼ਿਆਦਾ ਗਰਮ ਵੱਟੂਗੇ ਇਹ 'ਚ ਕੀ ਹੋ ਜਾਣਾ ਤਾਂ ਇਹ ਖੁਸ਼ਕ ਹੋ ਜਾਣੀਆਂ, ਖੁਸ਼ਕ ਇਟ ਮੀਨਸ ਕਿ ਉਹ ਪੂਰੀਆਂ ਡਰਾਈ ਹੋ ਜਾਣੀਆਂ, ਜਿੱਦਾਂ ਬਾਅਦ ਵਿੱਚ ਚਿੱਥ ਵੀ ਨਹੀਂ ਹੋਣੀਆਂ ਤੁਹਾਡੇ ਕੋਲ। ਇਸ ਲਈ ਕੋਸ਼ਿਸ਼ ਕਰਨੀ ਇਹਨੂੰ ਚੰਗੀ ਤਰ੍ਹਾਂ ਇਹਦੀ ਭਾਫ਼ ਕੱਢ ਲੈਣੀ ਆ, ਭਾਫ਼ ਕੱਢ ਕੇ ਜਾਂ ਤੁਹਾਨੂੰ ਲੱਗਦਾ ਨਾ ਕਿ 90-95 ਟੈਂਪਰੇਚਰ ਮਤਲਬ ਕਿ ਠੰਡੀਆਂ ਹੋ ਗਈਆਂ ਔਲਰੇਡੀ, ਕੂਲ ਹੋ ਗਈਆਂ ਆ, 5% ਤੁਹਾਡੇ ਸਿਰਫ ਗਰਮ ਹੋਣੀ ਚਾਹੀਦੀ ਹੈ ਜਿੱਦਾਂ, ਅਤੇ ਉਹ ਤੁਸੀਂ ਜਦ ਤੁਸੀਂ ਬੱਟਨ ਲੱਗਣੀ ਆ ਤੁਹਾਨੂੰ ਪਤਾ ਲੱਗ ਜਾਣਾ ਕਿ ਕਿੰਨੇ ਕੁ ਹੈਗਾ ਜਿੱਦਾਂ ਗਰਮ, ਦੇਖੋ ਭੁਰਦੀਆਂ ਪਈਆਂ ਜਦ ਆਪਾਂ ਇਹਨੂੰ ਵੱਟਣੀ ਆ। ਤਾਂ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਕਿ ਜਿਹੜੀ ਪਿੰਨੀ ਹੱਥ 'ਚ ਲੈਣੀ ਹੈ ਨਾ, ਜ਼ਿਆਦਾ ਘੁੱਟਣੀ ਨਹੀਂ ਹੈਗੀ, ਜ਼ਿਆਦਾ ਘੁੱਟਣ ਨਾਲ ਕੀ ਹੁੰਦਾ ਆ ਉਹਦੇ ਵਿੱਚ ਜਿੰਨਾ ਵੀ ਮਤਲਬ ਕਿ ਉਹ ਅੰਦਰੋਂ ਹਾਰਡ ਹੋਈ ਜਾਂਦੀਆਂ ਹੁੰਦੀਆਂ, ਇਸ ਕਰਕੇ ਇਹਨੂੰ ਪੋਲੇ ਪੋਲੇ ਹੱਥਾਂ ਦੇ ਵਿੱਚ ਘੁਮਾ ਕੇ ਇਹਨੂੰ ਕੁੱਟੀ ਜਾਣੀ ਹੈ। ਅਤੇ
ਅਤੇ ਦੱਸਿਓ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਜੀ। ਅਤੇ ਹੋਰ ਰੈਸਪੀਆਂ ਦੇਖਣ ਵਾਸਤੇ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਚੈਨਲ ਦਾ ਨਾਮ ਹੈਗਾ ਜੀ ਦੀਪਾ ਹਲਵਾਈ, ਅਤੇ ਮੇਰਾ ਇੱਕ ਜਿਹੜਾ ਟਰੈਵਲ ਬਲੌਗ ਮੇਰਾ ਦੂਜਾ ਚੈਨਲ ਹੈਗਾ ਉਹਦਾ ਨਾਮ ਹੈਗਾ ਆ ਦੀਪਾ ਵਜੀਦ ਵਾਲਾ, ਠੀਕ ਆ ਜੀ। ਅਤੇ ਆਪ ਜੀ ਇੰਸਟਾਗ੍ਰਾਮ 'ਤੇ ਵੀ ਮੈਨੂੰ ਫੋਲੋ ਕਰ ਸਕਦੇ ਹੋ, ਅਤੇ ਫੇਸਬੁੱਕ 'ਤੇ ਵੀ ਤੁਸੀਂ ਮੇਰਾ ਪੇਜ ਹਰਦੀਪ ਹਰਦੀਪ ਦੀਪੇ ਦੇ ਨਾਂ 'ਤੇ ਕਰ ਸਕਦੇ ਹੋ ਜੀ। ਅਤੇ ਧੰਨਵਾਦ ਜੀ ਆਪ ਜੀ ਦਾ ਅੱਜ ਦਾ ਬਲੌਗ ਦੇਖਣ ਵਾਸਤੇ, ਅਤੇ ਮਿਲਦੇ ਹਾਂ ਜੀ ਆਪ ਜੀ ਦੇ ਨਾਲ ਮੇਰੇ ਨੈਕਸਟ ਬਲੌਗ ਦੇ ਵਿੱਚ। ਜਦ ਤੱਕ ਦੇ ਦਿਓ ਮੈਨੂੰ ਆਗਿਆ, ਸਤਿ ਸ਼੍ਰੀ ਅਕਾਲ, ਅਦਾਬ, ਵਾਲੇਕੁਮ ਸਲਾਮ, ਰੱਬ ਰਾਖਾ।